حسینیت زندہ باد، یزیدیت زندہ باد، یزیدیت زندہ باد، اہل بیت دشمن تے لعنت، بر محمد والی محمد صلوات، اللہم صلی علی محمد والی محمد. سب تو پہلے پہلے اللہ دی پوری کائنات وچ جتنے ملنگ موالی حلالی دیوانے مستانے عزادار ہوبدار ماتمی نوا خان زنجیر زن ذاکر سوزی شگرد ڈرائیور علماء حقہ مرد مستورات بچیاں بچے تو ہڈے ساڈے مکتب فقہ جعفریہ دے جتنے شہدا ہیں انہاں واسطے یا جنہاں دا کو فاتحہ پڑھن والا نہیں انہاں واسطے خصوصاً بانی مجلس دے جتنے بزرگ فن جہان تو کوچ کر گئے انہاں دے نامہ مال ثواب درج کراون واسطے انہاں دے درجات دی بلندی واسطے ایک بار الحمد تین بار کل شریف پڑھ کے بخش چھوڑو. بسم اللہ الرحمن الرحیم. الحمدللہ رب العالمین الرحمن الرحیم مالک یوم الدین اياک نعبد و اياک نستعین اهدنا الصراط المستقیم صراط الذین انعمت علیہم غیر المغضوب علیہم ولا الضالین. بسم اللہ الرحمن الرحیم. قل هو الله احد اللہ الصمد لم یلد ولم یولد ولم یکن له کفوا احد. بسم اللہ الرحمن الرحیم. قل هو الله احد اللہ الصمد لم یلد ولم یولد ولم یکن له کفوا احد. بسم اللہ الرحمن الرحیم. قل هو الله احد اللہ الصمد لم یلد ولم یولد ولم یکن له کفوا احد. بسم اللہ الرحمن الرحیم. اللہم صلی علی محمد و علی محمد. اللہم صلی علی محمد و علی محمد. اللہم صلی علی محمد و علی محمد. مالک خالق رازق پالک وارث دعائیں قبول و منظور فرما. الہی امین. مالک بانی مجلس دے مرحومین دے درجات بلند فرما. الہی امین. مالک انہاں دے سارے ساریاں دے مرحومین دے درجات بلند فرما. مالک بانی مجلس دے تمام نیک ارادے پورے فرما. الہی امین. مالک رندے سارے سارے دے نیک ارادے پورے فرما. الہی امین. بانی مجلس دے دوستاں دے احباباں دے عزیزاں دے رشتہ داراں دے اور جو لوگاں او دے ذمے دعائیں لائیاں میرا مالک او ساریاں پوریاں فرما. الہی امین. مالک انہاں دے سارے سارے دے نیک دعائیں پوریاں فرما. الہی امین. مالک بانی مجلس دے گھر جو کمیاں ہیں میرے سخی دی لاج دھج کاج دا صدقہ پوریاں فرما. الہی امین. مالک انہاں دے سارے سارے دے گھراں جو کمیاں ہیں میرے سخی دی علاج دھج کاج دا صدقہ پوریاں فرما. الہی امین. مالک جو مومنہ دے بچے بچے امتحان دیندے بن یا دے چکے انہوں کامیابی عطا فرما. الہی امین. مالک ہر دیاں دھیاں دے نصیب مقدر چنگے بڑا. الہی امین. مالک اس سخت دور وچ ہر شریف دی عزت محفوظ رکھ. الہی امین. مالک خصوصی دعا سارے بار میں آقا دی زیارت نصیب فرما. الہی امین. مالک حادی مادی دی زیارت نصیب فرما. الہی امین. مالک حجت القائم دی زیارت نصیب فرما. الہی امین. اللہم آمین ثم آمین. ملک منظور حسین ہشمیرا بیمار ہے. مالک اپنی کریمی دا صدقہ انہاں نوں صحت کاملہ عطا فرما. باقی بھی جو مومن عزادار حبدار موالی حلالی دیوانے مستانے ذاکر سوزی شگرد ڈرائیور علماء حقہ مرد مستورات بچیاں بچے تواڈے ساڈے جو بھی جتھ جویں بیمار ہیں مالک تمام نو شفا کلی عطا فرما. ساریاں دیا دعائیں قبول و منظور فرما. ساریاں دعائیں دی بہت بڑی دعا ہے سارے بار میں آقا دی زیارت نصیب فرما. ہادی مادی دی زیارت نصیب فرما. حجت القائم دی زیارت نصیب فرما. الہی امین. اللہم آمین ثم آمین. اللہم صلی علی محمد و آل محمد. جو پھول سے وابستہ ہو کلی کہتے ہیں. حکم دی تعمیل ہو گئی وعدہ وفا ہو گیا حضور دیاں زیارتاں نصیب ہو گئیاں. بھائی حکم دی تعمیل ہو گئی وعدہ وفا ہو گیا حضور دیاں زیارتاں نصیب ہو گئیاں. جو پھول سے وابستہ ہو
کلی کہتے ہیں. تقریباً زید بھائی دا حکم آئی نا کہ نظر دا نظر نظر موسیٰ نے حکم دیتا تے آج حکم دیتا حاضر ہو گیا. جدے بننا ہے جتھے بننا ہے جی میں پڑھنا ہے جس طرح پڑھنا ہے وہ آکھن ویکھن دی لوڑ ہی کوئی نہیں. بس میں حکم دیتا آنے بھائی تسا مہربانی کرو آؤ بتاؤ کو پڑھنے آئے. وہ سرکار دے مدار خان مالک نے سارے دی زندگی دراز کرے میں سادات دی ہوں میں جوتیاں دا نوکر ہاں مگر ڈیوٹیاں سرکار دی ہیں نا پرانے جیسائیاں دے مدار خان ہر ایک دی خیر ہوئے جو پھول سے وابستہ ہو کلی کہتے ہیں. جو پھول سے وابستہ ہو کلی کہتے ہیں. ہر چیز کے خالق کو جلی کہتے ہیں. جو پھول سے وابستہ ہو کلی کہتے ہیں. ہر چیز کے خالق کو جلی کہتے ہیں. قاتل کو جو شربت سے بھرا جام پلا دے ہم ایسے ہی عادل کو علی کہتے ہیں. جی جی بسم اللہ جی مہربانی جی بہت مہربانی جی بہت مہربانی سدا جیو ہمیشہ جیو ہمیشہ جیو ہمیشہ جیو ہمیشہ جیو ہمیشہ جیو. جو پھول سے وابستہ ہو کلی کہتے ہیں. ہر چیز کے خالق کو جلی کہتے ہیں. قاتل کو جو شربت سے بھرا جام پلا دے ہم ایسے ہی عادل کو علی کہتے ہیں. سدا جیو ہمیشہ جیو. مالک تانوں سانوں ساریاں نوں کسے دا محتاج نہ کرے خصوصاً بانی مجلس دا ویڑا وسے بانی مجلس دی توفیقات وچ اضافہ ہوئے. اعوذ باللہ السمیع العلیم من الشیطان بسم اللہ الرحمن الرحیم صلوات الحمد للہ رب العالمین والعاقبۃ للمتقین بلند صلوات السلام سلام والا اشرف الانبیاء والمرسلین الذی قیل فی شانہ وما ارسلناک الا رحمت للعالمین. بسم اللہ بسم اللہ پڑھ کے ذاکر کرتا ہے ابتدا
আসুন। বিসমিল্লাহ কি বকা কে লিয়ে বিবি উজড় গই, अली दी धी तेरा अपना मुकद्दर। बिस्मिल्लाह की बका के लिए ये घर हुआ तबाह, ओ भी बिस्मिल्लाह वाले घराने को जिंदा ने शाम, हायो गोली शाम ना होवे अशाम, रुलेहा जाफेरे तैयार दी शरीफ नो जान वाले दी बारगाच बाए के सुनन ते रोवण आलिया, हर बंदे नू मिन्नत नहीं करे ना, जिवे जिवे आया बैठा है जिथे जितू आया बैठा है, हुसैन दी जागीर च बैठा है, मैं प्यादा उठ दिया हुईया धूड़ा बाहे गईया, बोलो जी सर राजू ने जी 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 प्रोमणा ले चिट्टा दिया करबला दा मैदान लोको दक्सरा वीराना ही वीराना डाढ़ी गर्मी आई चिटियां डाड़ियां लिया गरम जमीन आई तेज ते तत्तियां हवाई चलियों आएन लखा मारन आले आएन कल्हा मरी जाना जी सहराजू सहराजू जी जी सहराजू जी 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 कड़ा भला हो कड़ा भला हो सहराजू ने जी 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 मैं नौकर चिट्टा नहीं आई लखा मारन आले आए न कल्हा मरी जाना लाई उना लफ्जा नु शुरू पे करदा जिथे जिथे बैठे हो दावत पे देना उड़ दिया हुईया धूड़ा बह गईया उड़ दिया हुईया धूड़ा बह गईया जलदे हुए खैमिया दी आग खत्म हो गई बाकी धुआं रह गया उड़दियां या धूड़ा बह गईया खैमिया च सिर्फ धुआं रह गया अपने रूह गल दर्द आली निकले तो दर्द पैदा होता है उड़दियां या धूड़ा बह गईया अग्गां दियां लाइटां ते शोले खत्म हो गए सिर्फ धूं रह गया जिथू ताई बैठे वत प्यादा उड़दियां हुईयां धूड़ां बह गईयां नेजे जमीना च लाहे गए तलवारां नियामा च बंद हो गईयां बजदे होए घोड़े रुक गए शाम दे बेगैरत हाकिम दी बेगैरत फौज ने फौजी वर्दियां लहा लईयां चमकीले भड़कीले लिबास पा लै चमकीले भड़कीले लिबास पा के एक बैनू शरबत पिला पिला के वधिया दिन हुण राज राज मारो इहदे मान त्रुट गए आ दिन जिवें मर्जी ने मारो अठारह भीरावां दी वेण आई इहदा गाज़ी लाह गिया कोई हस हस के वधिया दिन जिहदे कोल नौ लख डरदा आई ओ मन दरिया ते सम गिया बुलाओ बुलाओ ने सह राजू ने बुलाओ ने सह राजू ने हौसले नाल सुन दे आओ हौसले हौसले नाल सुन दे आओ उड़दियां हुई धूड़ा बह गई नेजे जमीन चलाए गए तलवारा ने मच बंद हो गई फौजा ने फौजी वर्दियां लहा लिया चमकीले भड़कीले लिबास पाल एक बैन मुबारक वधे रहे नाले शरबत वधे पी लेंदे कोई कुत्ता हास के वधा दे अकबर नू बरछी मैं मारी है
ਉਹ ਮੇਰੀਆਂ ਪਰਦੇਦਾਰ ਮਾਵਾਂ ਭੈਣਾਂ ਦੀਆਂ ਸਈਆਜ਼ਾ ਦੀਆਂ ਮੇਰੀਆਂ ਸੈਣੀ ਕੋਈ ਕਮੀ ਨਾ ਹੱਸ ਹੱਸ ਕੇ ਵਧਾ ਦੇ ਕਾਸਿਮ ਜੀਂਦਾ ਤੇ ਘੋੜੇ ਮੈਂ ਭਜਾਰ ਕੋਈ ਵਧਾ ਦੇ ਅਸਗਰ ਨੂੰ ਤਰਾਏ ਭੱਲਾ ਤੀਰ ਮੈਂ ਮਾਰਿਆ ਕੋਈ ਆਦੇ ਹੁਸੈਨ ਨੂੰ ਬਾਦ ਤੂੰ ਪਕੜ ਕੇ ਭਲਾ ਉਹਨੇ ਸਹਿਰਾ ਨੂੰ ਹਰ ਅੱਖ ਤਾਰੇ ਹਰ ਸੱਚ ਕੇ ਵਧਿਆ ਦੇਣ ਹੁਣ ਰਾਜ ਰਾਜ ਮਾਰੋ ਸਾਡਾ ਹੱਥ ਨੱਪਣ ਵਾਲਾ ਕੋਈ ਨਹੀਂ ਪਰਦੇਦਾਰਾਂ ਵਾਸਤੇ ਲਫ਼ਜ਼ ਪਿਆ ਦਾ 64 ਮਜ਼ਦੂਰ 84 ਯਤੀਮ ਤੇ ਚੁੱਪ ਜਿਨ੍ਹਾਂ ਰਾਜ ਕੇ ਮਾਤਮ ਕਰਨਾ ਇਹ ਗੱਲ ਦਾ ਜਵਾਬ ਦਿਓ ਵਾਰਸਾਂ ਵਾਲੇ ਦੋ ਬੱਚੇ ਬੈਠੇ ਹੋਣ ਤੇ ਚੁੱਪ ਮੁਮਕਿਨ ਨਹੀਂ ਵਾਰਸਾਂ ਵਾਲੇ ਦੋ ਬੱਚੇ ਤੇ ਚੁੱਪ ਨਾਮੁਮਕਿਨ ਵੱਧ ਸੁਣੋ ਵਾਰਸਾਂ ਵਾਲੇ ਦੋ ਬੱਚੇ ਤੇ ਚੁੱਪ ਨਾਮੁਮਕਿਨ 84 ਤੇ ਚੁੱਪ ਬਾਹਣ ਦੀ ਹਾਲਤ ਕਿਹੜੀ ਹੈ ਜਿਵੇਂ ਨਮਾਜ਼ੀ ਦੀ ਤਸਬੀਹ ਦਾ ਧਾਗਾ ਤਰੁੱਟ ਵੈਂਦਾ ਹੈ ਕੋਈ ਕਿਡਾਈ ਬੈਠਾ ਹੈ ਕੋਈ ਕਿਡਾਈ ਬੈਠਾ ਹੈ ਜ਼ਮੀਨ ਤੇ ਲੀਕੇ ਬੈਠੇ ਮਰੇ ਨੇ ਜਿਹੜੇ ਕੋਈ ਸਮਝਦਾਰ ਬੱਚੇ ਨੇ ਇੱਕ ਬੈਨ ਵਾਦਨ ਉੱਚਾ ਨਹੀਂ ਬੋਲਣਾ ਉਹ ਮਾਸੂਮਾਂ ਦੇ ਦੁਰ ਲਹਾਵਣ ਲਫੀਆਂ ਦਾ ਆਦਨ ਪਾਣੀ ਨਹੀਂ ਮੰਗਣਾ ਸਾਡਾ ਮਾਸ ਕੀ ਮਣ ਦਰਿਆ ਤੇ ਸਮਝੀ ਆਦਨ ਇਕੱਠੇ ਬੈ ਵਜੋ ਹੁਣ ਅਲੀ ਦੀ ਧੀ ਬਾਲ ਗੁਲੇ ਨੇ ਥੱਕ ਪਈ ਭਲਾ ਉਹਨੇ ਸਹਿ ਰਾਜੀ ਉਹਨੇ ਮਕਸਦ ਮਾਰਨ ਨਹੀਂ ਹੁਸੈਨ ਦੇ ਦਾਦਾਰਾਂ ਨੂੰ ਤੱਤੀ ਵਾਹ ਨਾ ਲੱਗੇ ਇਹ ਸਦਾ ਜੀਂਦੇ ਰਹਿਣ ਹਮੇਸ਼ਾ ਜੀਂਦੇ ਰਹਿਣ ਇਹਨਾਂ ਦੀ ਖੈਰ ਹੋਵੇ ਇਹਨਾਂ ਨੂੰ ਮਾਲਿਕ ਕਹਿੰਦਾ ਮੁਹਤਾਜ ਨਾ ਕਰੇ ਸਹੀ ਕੱਢੋ ਮਾਰਨ ਮਕਸਦ ਨਹੀਂ ਪੁਰਸਾ ਐਡਾ ਸੋਹਣਾ ਹਰ ਅੱਖ ਤਰ ਹੋ ਗਈ ਹੈ ਮੈਂ ਵੀ ਇਨਸਾਨ ਹਾਂ ਮੈਂ ਵੀ ਦਿਲ ਰੱਖਦਾ ਮੇਰੇ ਜਿਗਰ 'ਚ ਦਰਦ ਹੁੰਦਾ ਹੈ ਤਾਂ ਮੈਂ ਸੁਣਾ ਇਹਨਾਂ 'ਤੇ ਤੇਰੀ ਅੱਖ ਵਸਦੀ ਹੈ ਖਤ ਭੇਜ ਕੇ ਹਾਕਿਮ ਥੋੜ੍ਹਾ ਜਿਹਾ ਹੌਸਲਾ ਕਰ ਲਓ ਥੋੜ੍ਹਾ ਜਿਹਾ ਹੌਸਲਾ ਕਰ ਲਓ ਇਹ ਰੱਬ ਤੋਂ ਟੁੱਟਦੇ ਨਹੀਂ ਇਹ 1400 ਸਾਲ ਕੋਣ ਗਿਣ ਕੇ ਹੁਣ ਤੱਕ ਰੱਬ 'ਤੇ ਜਾਰੀ ਹੈ ਨਹੀਂ ਟੁੱਟਦਾ ਬਹੁਤ ਢੇਰ ਸਾਰੇ ਸੋਹਣੇ ਅੰਦਾਜ਼ 'ਚ ਰੋਵਣ ਵਾਲੇ ਲੋਕੋ ਖੱਤ ਭੇਜ ਕੇ ਹਾਕਿਮ ਔਖੀ ਜੀ ਗੱਲ ਹੈ ਖੱਤ ਭੇਜ ਕੇ ਹਾਕਿਮ ਵਾਕੂ ਫਾਕੂ ਦਿੱਤੀ ਸ਼ਿਮਰ ਨਹੀਂ ਇਤਲਾ ਜ਼ਾਲਿਮਾ ਦਾ ਅਸਾਂ ਕਤਲ ਹੁਸੈਨ ਕੋ ਘਰ ਛੋੜਿਆ ਤੂੰ ਸ਼ਹਿਰ 'ਚ ਈਦ ਈਦ ਮਨਾ ਬਲਾਉਣ ਜੀ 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 ਉਹ ਮਾਤਮ ਕਰਨ ਵਾਲੇ ਜੀ ਉਹ ਸਰ ਦਾ ਮਾਤਮ ਕਰਨ ਵਾਲੇ ਜੀ ਉਹ ਮੂੰਹ ਦਾ ਮਾਤਮ ਕਰਨ ਵਾਲੇ ਹੁਸੈਨ ਆਦਿ ਜੀ ਵੀ ਸੁਣੋ ਜੀ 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 ਮੈਂ ਪੜ੍ਹਦਾ ਮੈਂ ਪੜ੍ਹਦਾ ਮੈਂ ਪੜ੍ਹਦਾ ਮੈਂ ਪੜ੍ਹਦਾ ਵੱਧ ਥੋੜ੍ਹਾ ਜਿਹਾ ਹੌਸਲਾ ਕਰੋ ਵੱਧ ਪੜ੍ਹਾਂ ਬਾਰ ਬਾਰ ਆ ਦਿਓ ਵੱਧ ਪੜ੍ਹ ਵੱਧ ਪੜ੍ਹਾਂ ਤਾਂ ਵੱਧ ਖੱਤ ਕਹਿਣਾ ਲਿਖਸੀ ਵੱਧ ਪੜ੍ਹਾਂ ਤਾਂ ਜਿਹੜਾ ਕੁਝ ਇਸ ਲਿਖਿਆ ਇਹ ਕਹਿਣਾ ਥੀ ਸੀ ਪੁਰਾਣੇ ਲੋਕਾਂ ਨੂੰ ਦਾਵਤ ਪੈ ਦੇਣਾ ਹਰ ਬੰਦਾ ਇਸ਼ਕ ਦੀ ਨਮਾਜ਼ ਨੀਤੀ ਬੈਠਾ ਹੈ ਮੇਰੇ ਵੀ ਰੂਹ 'ਚ ਦਰਦ ਹੈ ਖੱਤ ਭੇਜ ਕੇ ਹਾਕਿਮ ਵਾਕੂ ਫਾਕੂ ਦਿੱਤੀ ਸ਼ਿਮਰ ਨਹੀਂ ਇਤਲਾ ਜ਼ਾਲਿਮਾ ਦਾ ਅਸਾਂ ਕਤਲ ਹੁਸੈਨ ਕੋ ਘਰ ਛੋੜਿਆ ਤੂੰ ਸ਼ਹਿਰ 'ਚ ਈਦ ਮਨਾ
ईद मनाए। अगली गल औखी है, अगली गल औखी है, अगली गल बड़ी औखी है। ज़ालिमा दा कल पहुंच वे सिन सर बागियां दे ते बाजार को खूब सजाए। ज़ालिमा दे 20 साल दे बाद अज कूफा विच पईयां दी ए आउन दी। 20 साल पहले आई आई बाबे दी शाही आई, अली जे बाबे महमल दी महार न पियो आई आई। आज भीरा मराई आदी है, सेवर पाई आदी है, भरजाइयां नाल रलाई आदी है। आज उदे मान मुख गहना दी वदी है, ना मारो मेरा रिहा कोई नहीं। बलौने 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 सर अजू ने जितने सरकार दे मद्दा हो मालिक तो दराज करे। सादात दे वेड़े वसण, सादात दे मनण वाले की खैर होवे, सादात दे दुश्मन बर्बाद होवन। मान मुक गए, मान मुक गए, सहारे मुक गए, भीरा मारे गए, चादरा लुटिया गई, डाज लुटी गए, दुर लाहे गए। इसे रमद नाल सुनन दे आदि लोग तशीफ फरमाओ। पुराना जो साइया का मदाम है, मान मुक गए, सहारे मुक गए, भीरा मारे गए। जै राज रोवन आई उन्दे हाथ पा बंद हो गए, जै कफन पवावन आई, जै दफन करना आई, वो चुप करके टुर पिया। गल्ला तेरे बच्चिया नु याद इन 64 मजदूर 84 यतीम बेपलाने उठ। जानू वाले दे शहर दे बार गाज बह के सुनन वाले बंदा बंदा जानदा है, कोई दर्द रोज दे नवे नहीं मर्ग, हर वेले तस्वीर नवी है। जय रोवन आई उन्दे ते पाबंदियां लग गई, बेपलाने उठ। चिट्टियां डाड़ियां वाले बुजुर्ग ते सैयद माफ करिया है, बेपलाने उठ, बेपलाने उठ। वत प्यादा बेपलाने उठ, खुशी दा होवे सफर, खुशी दा होवे सफर, गमी दा होवे वारसां दे नाल होवे, वारिस नाल होवन सफर, अमन दा होवे खुशी दा होवे सगना दा होवे, मस्तूरा नाल होवन सवारियां मामल होवन। मैनू अल्लाह दे नां ते दसाओ सवार मस्तूरा किवें होंदियां, नाल जिहड़े बच्चे नू किवें होंदे, नाल जवान होंदे, आप दिफा हिफाजत नाल सवार वधे करदे होंदे। जेड़े वेले मामला च मस्तूरा तसली नाल बाए वेंदियां, वत वुरसा छोटे छोटे बच्चे चा के मावां नूं देंदे, मावां झोलियां च समेंदियां, मजबूती नाल पकड़ बांधियां। एक काफला करबला च चुलिया है, इवें दा चलिया इहो जिहा चलिया, 64 मजदूर आई बेपलाने उठा, हाथ रुझे होया। जालिम अपनी मर्जी नाल बच्चे पकड़े दे नाएन, बहें दे आएन, चढ़े दे आएन। कोई बच्चा माँ दा दामन पकड़िया, कोई भेण दा दामन पकड़िया, कोई बच्चा बच्चे दा दामन पकड़ा। हो जानू वाले दी बारगाह च बाह के सुनन ते रोवण आलिया, जेड़े बच्चे नू कोई जा ना लभिया, उठां दी नरम रेशम पकड़ पवे। थका होया डरा होया बच्चा जितने थोड़ी ताकत रवे आ बैठा रवे आ, केड़े वेले हत्था दी ताकत मुकिया, निमाणी शकल बना के माँ दुरे के आख्या, अम्मा मेरे हाथ छुट दे वेंदे, अम्मा मेरी ताकत मुक गई है। मावा खेड़ा वजो बचने अल्लाह दे हवाले, मावा दा वास नहीं लगदा। बलौने बलौने सहरा जी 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 जी
ਪੂਰੇ ਪਿੰਡਾਲ ਚ ਮਾਤਮ ਹੈ, ਸਰ ਦਾ ਮਾਤਮ, ਮੂੰਹ ਦਾ ਮਾਤਮ, ਰੋਜ਼ ਦੀਆਂ ਗੱਲਾਂ ਸੁਣੀਆਂ, ਕੋਈ ਨਵੀਆਂ ਤਾਂ ਨਹੀਂ। ਇਹੋ ਤਾਂ ਤੇਰੇ ਮੇਰੇ ਕੋਲ ਜਾਗੀਰ ਹੈ ਰੋਵਣ, ਇਹੋ ਤਾਂ ਤੇਰੇ ਮੇਰੇ ਕੋਲ ਸਹਾਰਾ ਹੈ ਰੋਵਣ, ਇਹੋ ਤਾਂ ਤੇਰੇ ਮੇਰੇ ਕੋਲ ਦੁੱਖਾਂ ਦੀ ਇਲਾਜ ਹੈ, ਇਹੋ ਤਾਂ ਤੇਰੇ ਮੇਰੇ ਕੋਲ ਦਰਦਾਂ ਦਾ ਹੱਲ ਹੈ ਰੋਵਣ। ਸ਼ਾਲਾ ਇਵੇਂ ਨਸੀਬ ਰਵੇ, ਹੁਸੈਨ ਦੇ ਗਮ ਦਾ ਰੋਵਣ ਨਸੀਬ ਰਵੇ। ਮੇਰੀਆਂ ਪਰਦਾਦਾਰ ਮਾਵਾਂ ਭੈਣਾਂ ਦੀਆਂ, ਸੈਯਦਾ ਦੀਆਂ, ਮੇਰੀਆਂ ਸੈਣੀ ਪਰਦੇ 'ਚ ਬੈਠੀ ਹੋ, ਆਪਣਿਆਂ 'ਚ ਬੈਠੀ ਹੋ, ਤੁਹਾਨੂੰ ਡਰ ਕੋਈ ਨਹੀਂ। ਭਾਵੇਂ ਸਾਰਾ ਰੀ ਬੈਠਿਆ ਰਹੋ, ਭਾਵੇਂ ਸ਼ਾਮ ਹੋ ਜਾਵੇ, ਵੱਤ ਵੀ ਪਤਾ ਹੈ ਕਈ ਨਾਲ ਭਿਰਾਏ ਕਈ ਨਾਲ ਪੋਤਰੇ, ਤਸਲੀਆਂ ਨਾਲ ਆਪਣੇ ਘਰ ਚਲੀਆਂ ਵੈ, ਸੋ ਮਜਲਸਾਂ ਜਾਂਦੀਆਂ, ਨਿੱਕੇ ਨਿੱਕੇ ਬੱਚੇ ਨਾਲ ਖੇਡਾਂ ਦੀਆਂ, ਮੇਰੀ ਸੈਣ ਦੀਆਂ ਜਿਤਨੀਆਂ ਕਨੀਜ਼ਾਂ, ਉਹਨਾਂ ਨੂੰ ਪੁੱਤਰਾਂ ਦਾ ਡਰ ਹੀ ਕੋਈ ਨਹੀਂ ਹੁੰਦਾ। ਪੁੱਤਰਾਂ ਦੀ ਜ਼ਿੰਦਗੀ ਜਾਣੇ ਤੇ ਅਲੀ ਦੀ ਖੀ ਜਾਣੇ, ਤੁਸਾਂ ਆਪਣੇ ਪੁੱਤਰਾਂ ਨਾਲ ਪਿਆਰ ਕਰੋ, ਆਪਣੇ ਬੱਚਿਆਂ ਨੂੰ ਸੰਭਾਲ ਕੇ ਬਹੋ, ਇਹੀ ਹੋ ਜਾ ਮੰਜ਼ਰ ਹੈ ਕਰਬਲਾ। ਤੂੰ ਜਿਹੜਾ ਕਾਫਲਾ ਟੁਰਿਆ, ਉੱਠ ਟੁਰਦੇ ਰਹਿਣ ਬੱਚੇ ਛੱਡਦੇ ਰਹਿਣ, ਉੱਠ ਟੁਰਦੇ ਰਹਿਣ ਬੱਚੇ ਛੱਡਦੇ ਰਹਿਣ, ਉੱਠ ਟੁਰਦੇ ਰਹਿਣ ਬੱਚੇ ਛੱਡਦੇ ਰਹਿਣ, ਮਾਵਾਂ ਜੀਦੀਆਂ ਰਹੀਆਂ। ਮੈਂ ਕੁਰਬਾਨ ਹੋ ਜਾਵਾਂ, ਮੈਂ ਸਦਕੇ ਹੋ ਜਾਵਾਂ, ਮੈਂ ਸਦਕੇ ਹੋ ਜਾਵਾਂ, ਮੈਂ ਕੁਰਬਾਨ ਹੋ ਜਾਵਾਂ। ਕਿਹੜੇ ਸੋਹਣੇ ਅੰਦਾਜ਼ ਨਾਲ ਸੁਣਦੇ ਬੈਠੇ ਵੇ, ਕਿਹੜੇ ਸੋਹਣੇ ਅੰਦਾਜ਼ ਨਾਲ ਪੁਰਸਾ ਬੈਠੇ ਦੇਂਦੇ ਵੇ। ਮੈਂ ਬਾਰ ਬਾਰ ਸਹੀ ਕੱਢਦਾ ਪਿਆ, ਸਹੀ ਕਢਾਉਂਦਾ ਪਿਆ, ਕਿਉਂਕਿ ਤੁਹਾਡੀ ਖੈਰ ਹੋਵੇ, ਤੁਹਾਨੂੰ ਕੁਝ ਨਾ ਹੋਵੇ ਕਢਾ। ਹਰ ਬੰਦਾ ਚਾਹੁੰਦਾ ਵੀ ਬੂੰ ਢੇਰ ਰੋਵਣ, ਮੈਂ ਤਾਂ ਸ਼ਾਲਾ ਹੁਣ ਰੋਵਣ ਮੁੱਕ ਜਾਵਣ, ਹੁਣ ਤਾਂ ਵਸ ਪਵਣ, ਹੁਣ ਤਾਂ ਆ ਜਾਵੇ ਜਿਹੜਾ ਪਰਦੇ ਚ ਰਾਤ ਬੈਠਾ ਰੋਂਦਾ, ਜਿਹੜਾ ਹਰ ਵੇਲੇ ਢਾਈ ਮਾਰ ਮਾਰ ਕੇ ਆਦਾ ਮੇਰਾ ਉਹਨਾਂ ਯਤੀਮਾਂ ਤੇ ਸਲਾਮ, ਜਿਨ੍ਹਾਂ ਨੂੰ ਪੱਕਣਾ ਨਾਲਾ ਕੋਈ ਨਹੀਂ, ਮੇਰਾ ਉਹਨਾਂ ਮਾਵਾਂ ਤੇ ਸਲਾਮ, ਜਿਹੜੀਆਂ ਬੱਚੇ ਛੱਡਦੇ ਦੇਖਦੀਆਂ ਰਹੀਆਂ ਤੇ ਆਦੀਆਂ ਰਹੀਆਂ। ਅਲੀ ਦੀਦੀ ਸਾਡਾ ਵਸ ਨਹੀਂ ਲੱਗਦਾ, ਗੱਲਾਂ ਤੇਰੇ ਬੱਚਿਆਂ ਨੂੰ ਯਾਦ ਹਨ, ਬੱਚੇ ਛੱਡਦੇ ਆਏ ਮਾਵਾਂ ਜੀਦੀਆਂ ਰਹੀਆਂ, ਬੱਚੇ ਛੱਡਦੇ ਆਏ ਮਾਵਾਂ ਜੀਦੀਆਂ ਰਹੀਆਂ, ਕੋਈ ਨਵੀਂ ਗੱਲ ਕੋਈ ਨਹੀਂ, ਬੱਚੇ ਛੱਡਦੇ ਆਏ ਨੇ। ਕਸਮੀਦਾਰ ਜਿਹੜਾ ਆਪਣੀ ਜਾਗੀਰ ਦੇ ਬੰਨੇ ਤੇ ਖੜਾ ਹੈ, ਇਹਨੇ ਬੱਚਾ ਛੱਡਦਾ ਡਿੱਠਾ, ਤੇਜ਼ੀ ਨਾਲ ਦੌੜਿਆ, ਬੱਚਾ ਚਾਇਆ, ਖੱਟੀ ਖਟਾਈ ਕਬਰ ਮਿਲੀ ਹੈ, ਦਫਨ ਕਰਕੇ ਦਾ ਅੱਲਾ ਜਾਣੇ ਕਹਿੰਦੇ ਬੇਵਾਰਸ ਬੱਚੇ ਨੂੰ, ਵੱਧ ਬੀਆ ਬੱਚਾ ਛੱਡਿਆ, ਵੱਧ ਚਾਇਆ ਵੱਲ ਦਫਨ ਕੀਤਾ, ਬੀਆ ਬੱਚਾ ਛੱਡਿਆ, ਤੇਜ਼ੀ ਨਾਲ ਕੋਲ ਆ ਕੇ ਆਪਣੇ ਆਪ ਨੂੰ ਆਦਾ ਦੇਖਾਂ ਤਾਂ ਸਹੀ ਨਾ, ਤੇ ਮੌਤ ਕਿਵੇਂ ਪਈ ਹੁੰਦੀ ਹੈ। ਜ਼ਿਮੀਦਾਰਾਂ ਦੇ ਮੈਂ ਕੋਲ ਗਿਆ, ਬੱਚਾ ਮੂੰਹ ਦੇ ਬਾਹਰ ਜਾਣਾ ਹੋਇਆ, ਮੈਂ ਬੜੇ ਆਰਾਮ ਨਾਲ ਚਾ ਕੇ ਹੱਥ ਤੇ ਸਿੱਧਾ ਕੀਤਾ ਹੈ, ਆਦੇ ਕਿਆਮਤ ਮੰਜ਼ਰ ਆਈ, ਬੱਚੇ ਦੇ ਮਾਸੂਮ ਦੇ ਸੀਨੇ ਤੇ ਉੱਠ ਦਾ ਕਦਮ ਲੱਗਾ ਹੋਇਆ, ਮੈਂ ਕਹੇ ਤਾਂ ਉੱਠ ਲੱਤੜੇ ਦੇ ਵੇਂਦੇ ਨੇ, ਲਾ ਜਾਣੇ ਕਹਿੰਦੇ ਬੇਵਾਰਸ ਬੱਚੇ ਨੇ, ਜਿਨ੍ਹਾਂ ਨੂੰ ਸੰਭਾਲਣ ਵਾਲਾ ਕੋਈ ਨਹੀਂ। ਮੈਂ ਸਦਕੇ ਥੀ ਪਵਾਂ, ਮੈਂ ਕੁਰਬਾਨ ਥੀ ਪਵਾਂ। ਸੋਹਣਾ ਪੁਰਸ਼ ਹੈ, ਸੈਣ ਕਬੂਲ ਚੱਕਰ ਹੈ, ਜ਼ਿਮੀਦਾਰਾਂ ਦੇ ਬੱਚੇ ਛੱਡਦੇ ਆਏ ਨਾ, ਮੈਂ ਚਾਹੁੰਦਾ ਆਇਆ ਬੱਚੇ ਛੱਡਦੇ ਆਏ ਨਾ, ਮੈਂ ਚਾਹੁੰਦਾ ਆਇਆ ਦਫਨੇਦਾ ਆਇਆ ਆਇਆ, ਅੱਲਾ ਜਾਣੇ ਬੇਵਾਰਸ ਕਹਿੰਦੇ ਬੱਚੇ ਵਧੇ ਛੱਡਦੇ ਨੇ, ਆਦੇ ਪੰਧ ਥੋੜਾ ਹਾਈ ਬੱਚੇ ਢੇਰ ਛੜੇ ਨੇ। ਜ਼ਿਮੀਦਾਰ ਆਦੇ ਮੈਂ ਬੱਚੇ ਨੂੰ ਦਫਨ ਕਰਕੇ ਉੱਠਿਆ, ਥੋੜੀ ਦੂਰ ਇੱਕ ਬੱਚਾ ਛੜਿਆ, ਮੈਨੂੰ ਡਰ ਕਈ ਦਾ ਕੋਈ ਨਹੀਂ, ਮੈਂ ਪਾਣੀ ਪੀਤਾ ਹੋਇਆ, ਖਾਣਾ ਖਾਧਾ ਹੋਇਆ, ਬੇਖੌਫ ਹੈ, ਮੈਂ ਤੇਜ਼ੀ ਨਾਲ ਤੁਰਿਆ ਜੋ ਬੱਚਾ ਸੰਭਾਲਾ ਤੇ ਦਫਨ ਕਰਾਂ, ਮੇਰਾ ਅੱਲਾ ਰਾਜ਼ੀ ਹੋ ਸੀ। ਜ਼ਿਮੀਦਾਰ ਆਦੇ ਮੈਂ ਜਿਹੜਾ ਤੇਜ਼ੀ ਨਾਲ ਦੌੜਿਆ, ਮੇਰੇ ਪਹੁੰਚਣ ਤੋਂ ਪਹਿਲੇ ਉਸ ਬੱਚੇ ਨੂੰ ਚਾ ਕੇ ਇੱਕ ਮਜ਼ਦੂਰ ਝੋਲੀ 'ਚ ਪਾਈ ਬੈਠੀ ਹੈ, ਕਹਿੰਦਾ ਸਾਹਿਬ ਰੁਕਾ, ਮੈਂ ਆਖੇ ਪਰਦਾਦਾਰ ਬੱਚਾ ਮੈਨੂੰ ਦੇ, ਮੈਂ ਦਫਨ ਕਰਾਂ, ਮੈਨੂੰ ਆਦੀਏ, ਮੈਂ ਤੇਰੀ ਜੰਨਤ ਦੀ ਸਾਵੇ ਨਾ। ਮੈਂ ਆਖੇ ਤੂੰ ਕੌਣ ਬੀਬੀ ਹੈ ਜਿਹੜੀ ਜੰਨਤ ਦੇ ਦੀ ਵਧੀ ਹੈ, ਬੀਬੀ ਆਦੀ ਕੰਨ ਕਰ ਖਾਣ ਵਾਂਜ ਜਾਂਦਾ ਕਲਮਾ ਪੜਦਾ ਉਹਦੀ ਦੁੱਖੇ ਪਾਸੇ ਵਾਲੀ ਧੀ ਆ।
ਜੀ ਬਲਾਉਣੇ ਸਹਿਰਾ ਦੀ ਨੇ, ਜੀ ਬਲਾਉਣੇ ਸਹਿਰਾ ਦੀ ਨੇ ਬਹੁਤ ਬੜਾ ਪੁਰਸਾ ਹੈ। ਮੈਂ ਖਤਮੇ ਰਸੂਲ ਦੀ ਲੁਖੇ ਪਾਸੇ ਵਾਲੀ ਧੀ ਆ, ਸੇਣੇ ਬੱਚਾ ਮੈਨੂੰ ਦੇ, ਤੇਰੇ ਬਾਬੇ ਦੀ ਸ਼ਰੀਅਤ ਮਸਤੂਰ ਦਫਨ ਨਹੀਂ ਕਰ ਸਕਦੀ, ਸੇਣ ਤੇਰੇ ਬਾਬੇ ਦੀ ਸ਼ਰੀਅਤ ਮਸਤੂਰ। ਫਿਰ ਥੋੜਾ ਜਿਹਾ ਹੌਸਲਾ ਕਰੋ, ਅੱਖ ਤਾਂ ਵਸਦੀ ਰਾਸੀ ਬੰਦੇ ਦੇ ਕੰਟਰੋਲ ਚ ਹੁੰਦਾ ਨੀ, ਬੀਬੀ ਤੇਰੇ ਬਾਬੇ ਦੀ ਵਸੀਅਤ ਤੇਰੇ ਬਾਬੇ ਦੀ ਸ਼ਰੀਅਤ ਮਸਤੂਰ ਦਫਨ ਨਹੀਂ ਕਰ ਸਕਦੀ। ਸੈਣ ਤੇਰੇ ਕੋਲ ਦੁਆ ਲਵਣ ਵਾਸਤੇ ਪਹਿਲੇ ਵੀ ਬੱਚੇ ਦਫਨ ਕਰ ਰਿਹਾ, ਪਿੱਛੇ ਪੁੱਛਾਂ ਜੀ ਇਹ ਕਿਉਂ ਵਧੇ ਜਾਣਦੇ, ਮੈਂ ਕੁੜੀ ਖਾ ਮੈਂ ਦਫਨ ਕਰਾਂ, ਆਦਾ ਮਰ ਗਿਆ ਹੋਵਾਂ ਵੈਣ ਸੁਣਾ ਮੁਹੰਮਦ ਦੀ ਦੁੱਖੇ ਪਾਸੇ ਵਾਲੀ ਧੀ ਦਾ ਵੈਣ ਆਇਆ, ਪਿੱਛਾ ਹਟਵਾਂ ਜਿਹੜੇ ਪਹਿਲੇ ਜਾਣਦੇ ਰਹੇ ਨੋ ਪੁੱਤਰਾ, ਜਿਹੜੀ ਹੋਏ ਧਿਆਨ ਪਈ ਹੈ ਸਹੀ ਅਦਜ਼ਾਦੀ ਹੈ ਪਰਦਾਦਾਰ ਹੈ ਕੰਨ ਕਰਕੇ ਖੜਵਾਂ। ਬੀਬੀ ਕਿਵੇਂ ਦਫਨ ਐਸੇ ਬੀਬੀ ਆਦੀਏ, ਮੈਂ ਸਨੇ ਨੀ ਆ ਵੇ ਸੱਜਾਦ ਕਾਫਲਾ ਰੋਕ ਬੱਚੀ ਛਾਣ ਪਈ ਏ, ਆ ਮੇਰਾ ਬਛੜਾ ਦਫਨਾਈ ਵਾਨੇ ਦਾਦੀ ਰੋਂਦੀ ਵਦੀ ਏ। ਸੈਕਟਰੀ ਸਾਹਿਬ ਇਜਾਜ ਭਾਈ ਅਜ਼ਾਦਾਰ ਮੌਲਾ ਦੇ, ਇਸ ਸਮੁੰਦਰ ਚੋਂ ਇਹਨਾਂ ਨੂੰ ਕਿਵੇਂ ਕੱਢਾਂ, ਏਡੇ ਵੱਡੇ ਮਸਾਹਿਬ ਦੇ ਸਮੁੰਦਰ ਚ ਇਹਨਾਂ ਨੂੰ ਕਿਵੇਂ ਕੱਢਾਂ, ਇਹ ਤਾਂ ਹੁਸੈਨ ਦੇ ਗਮ ਦੇ ਸਮੁੰਦਰ ਚ ਡੁੱਬੇ ਬੈਠੇ ਨੇ, ਇਹਨਾਂ ਨੂੰ ਕਿਵੇਂ ਬੁਲਾਵਾਂ। ਮੈਂ ਆਪਣੇ ਰੂਹ ਦੀ ਛਿੜੀ ਹੋਈ ਤਾਰ ਉਹਨੂੰ ਕਿੱਥਾਂ ਕਿੱਥਾਂ ਰੋਕਾਂ, ਕਿਹੜੀ ਜਾ ਤੇ ਰੋਕਾਂ, ਬਸ ਟੁੱਟਦੇ ਰਹੇ ਬੱਚੇ ਝੜਦੇ ਰਹੇ, ਟੁੱਟਦੇ ਰਹੇ ਬੱਚੇ ਝੜਦੇ ਰਹੇ, ਕਬਰਾਂ ਬਣ ਗਈਆਂ ਕਿਨਾਂ ਦੀਆਂ ਬਣ ਗਈਆਂ, ਕਿਨਾਂ ਦੀਆਂ ਰਹਿ ਗਈਆਂ, ਕਈ ਦਫਨ ਹੋ ਗਏ ਕਈ ਰਹਿ ਗਏ। ਥੋੜਾ ਜਿਹਾ ਹੌਸਲਾ ਕਰ ਲਵਾ, ਉਥਾ ਖੜੀ ਜਿੱਥ ਨਸਾਵਣਾ, ਉਥਾ ਖੜੀ ਜਿੱਥ ਨਸਾਵਣਾ, ਉਥਾ ਖੜੀ ਹੈ ਜਿੱਥ ਨਸਾਵਣਾ, ਇਹ ਜਨਾ ਤਾਂ ਲਫ਼ਜ਼ ਤਬਦੀਲ ਚੱਕਰਾਂ, ਉਥਾ ਖੜੀ ਹੈ ਜਿਹੜੀ ਜਾ ਹੁਸੈਨ ਜੈਸੇ ਬਾਦਸ਼ਾਹ ਦੇ ਲਾਇਕ ਨਾਹੀ, ਅਗਰ ਇੰਜ ਨਾ ਸਮਝੇ ਤਾਂ ਇੰਜ ਸਮਝ ਲੈ, ਉਥਾ ਖੜੀ ਜਿਹੜੀ ਜਾ ਅਲੀ ਦੇ ਪੁੱਤਰਾਂ ਦੇ ਲਾਇਕ ਨਾ ਹਾਈ, ਉਥ ਅਲੀ ਦੀ ਆਲੀ ਅਧੀਆ ਖੜੀ ਹੈ। ਇੱਕ ਥੋੜਾ ਜਿਹਾ ਸੋਚ, ਇੱਕ ਥੋੜਾ ਜਿਹਾ ਸੋਚ ਵੱਧ ਅੱਗੇ ਬਹਿਣ ਸੁਣਾਵਾਂ, ਇੱਕ ਥੋੜਾ ਜਿਹਾ ਸੋਚ, ਮੈਂ ਜਿਹੜੀ ਜਾ ਅਲੀ ਦੇ ਪੁੱਤਰਾਂ ਦੇ ਲਾਇਕ ਨਹਾਈ। ਪੁਰਾਣਾ ਦੇ ਸਾਈਆਂ ਦਾ ਮਦਾਖਾਨਾ ਮੇਰੀ ਜ਼ਰੂਰਤ ਨਹੀਂ, ਮੈਂ ਤਸ਼ਰੀਹ ਕਰਾਂ ਵਜ਼ਾਹਤ ਕਰਾਂ, ਉੱਥੇ ਕੌਣ ਹਨ ਕਿਹੜੇ ਹਨ ਕਿਵੇਂ ਹਨ ਕਿਸ 'ਤੇ ਹਨ ਮੈਨੂੰ ਨਹੀਂ ਪਤਾ, ਮੇਰੇ ਕੋਲ ਨਹੀਂ ਆਖਿਆ ਪੈਦਾ। ਮੈਂ ਇਹੋ ਕੁਝ ਆਦਾਂ ਵੀ ਇਹ ਜਾ ਅਲੀ ਦੇ ਪੁੱਤਰਾਂ ਦੇ ਮਿਜ਼ਾਜ ਦੇ ਲਾਇਕ ਨਹਾਈ। ਜਿੱਥੇ ਧੀਆਂ ਆ ਖੜੀਆਂ ਇਹੋ ਜਿਹੜੇ ਵੇ ਇਕੱਲੇ ਰੂਹ ਕਰੀ ਉਵੇਂ ਲੈ ਸੋਚੇ ਵਧਾ, ਤੇ ਅੱਖ ਵਸਦੀ ਰਵੇ ਤਾਂ ਅੱਖ ਨੂੰ ਰੋਕੇ ਨਾ ਉਵੇਂ ਵਸਦੀ ਰਹਿਣ ਡੈਵੇਂ, ਜਿਹੜੀ ਜਾ ਅਲੀ ਦੇ ਪੁੱਤਰਾਂ ਦੇ ਮਿਜ਼ਾਜ ਦੇ ਖਿਲਾਫ ਆਈ, ਉੱਥ ਆ ਖੜੀਆਂ ਨੇ ਅਲੀ ਦੀਆਂ ਧੀਆਂ। ਚਿੱਟੀ ਜਾੜੀ ਵਾਲੇ ਬਜ਼ੁਰਗ ਤਾਂ ਜਾਣਦੇ ਨੇ, ਜਵਾਨ ਅੱਲਾ ਜਾਣੇ ਪਤਾ ਹੀ ਆ ਕੋਈ ਨਾ, ਆ ਖੜੀਆਂ ਤੇ ਖੜੀਆਂ ਰਹੀਆਂ, ਆ ਖੜੀਆਂ ਤੇ ਖੜੀਆਂ ਰਹੀਆਂ। ਸਰਕਾਰ ਦੇ ਪੁਰਾਣੇ ਮੱਦਾ ਇਵੇਂ ਪੜ੍ਹਦੇ ਹਨ, ਇੱਕ ਨਾਸਿਰ ਨਾਮੀ ਗਵਈਆ ਪਿਆ ਗਾਉਂਦਾ ਹੈ, ਇਹ ਥੋੜ੍ਹੀ ਥੋੜ੍ਹੀ ਦੇਰ ਦੇ ਬਾਅਦ ਪੁੱਛਿਆ ਜ਼ਾਲਿਮ ਕੋਲੋਂ, ਐਲਾਨ ਪਏ ਹੁੰਦੇ ਨੇ ਬਾਗੀ ਪਿਆਉਂਦੇ ਨੇ ਬਾਗੀ ਪਿਆਉਂਦੇ ਨੇ, ਇਵੇਂ ਚੁੱਪ ਕਰਕੇ ਸੁਣਦੇ ਵਾ, ਇਹ ਕਈ ਕਈ ਵੇਲੇ ਇਵੇਂ ਡੁੱਬਦਾ ਹੈ, ਵੱਤ ਪੁੱਛਦਾ ਐਲਾਨ ਪਏ ਹੁੰਦੇ ਨੇ ਬਾਗੀ ਪਿਆਉਂਦੇ ਨੇ,
ਇਹ ਸ਼ਾਮ ਦਾ ਬੇਗੈਰਤ ਹਾਕਮ ਆਪਣੇ ਇਕਤਦਾਰ ਦੇ ਘਮੰਡ ਵਿੱਚ ਚੁੱਪ। ਇਹ ਵੱਤ ਥੋੜੀ ਦੇਰ ਬਾਅਦ ਪੁੱਛਦਾ ਮੈਂ ਐਲਾਨ ਪਿਆ ਸੁਣਨਾ ਬਾਗੀ ਪਿਆ ਦੇਣ। ਇਹ ਵੱਤ ਵਜੋਂ ਨੇ ਕੀਤੀ ਇਕਤਦਾਰ ਦੇ ਘਮੰਡ ਵਿੱਚ, ਇਹ ਵੱਤ ਢਾਹ ਮਾਰ ਕੇ ਦੇ ਕਾਫੀ ਦੇਰ ਜੀ ਹੋ ਗਈ ਐਲਾਨ ਪਏ ਹੁੰਦੇ ਨੇ ਬਾਗੀ ਪਿਆ ਦੇਣ ਕਿੱਥੇ ਨੇ ਬਾਗੀ। ਇਹ ਸੁਣਿਆ ਇਕਤਦਾਰ ਦੇ ਘਮੰਡ ਚੋਂ ਨਿਕਲਿਆ, ਨਿਕਲ ਕੇ ਨਾਸਿਰ ਤੋਂ ਦੇਖ ਕੇ ਤੈ ਨਹੀਂ ਡਿੱਠੇ ਬੁਲਾਉਣੇ ਬਾਣੀ ਮਜਲੇ ਦਾ ਵਿਹੜਾ ਵਸੇ ਤੁਹਾਡੇ ਸਾਡੇ ਸਾਰਿਆਂ ਦੇ ਵਿਹੜੇ ਵਸਣ। ਇਸ ਮਾਹੌਲ ਤੋਂ ਹਟ ਕੇ ਜਾਣ ਕੇ ਜਾਣ ਕੇ ਉਸ ਰੱਬ ਵਾਲੇ ਪਾਸੋਂ ਤੁਹਾਨੂੰ ਹਟਾ ਕੇ ਫਤਮ ਸਾਹਿਬ ਪੜ੍ਹਦਾ। ਇਹੋ ਰੂਹ ਹੁੰਦਾ ਹੈ, ਇਹੋ ਗੱਲ ਸੁਣਾਏ ਤੈ ਨਹੀਂ ਡਿੱਠੇ ਨਾਸਿਰ ਬਾਗੀ ਤੈ ਨਹੀਂ ਡਿੱਠੇ। ਨਾਸਿਰ ਆਦਾ ਜ਼ਿੰਦਗੀ 'ਚ ਬੜੇ ਬੜੇ ਬਾਗੀ ਡਿੱਠੇ ਨੇ, ਜ਼ਿੰਦਗੀ 'ਚ ਬੜੇ ਬੜੇ ਬਾਗੀ ਡਿੱਠੇ ਨੇ। ਮੈਂ ਆਪਣੀ ਜ਼ਿੰਦਗੀ 'ਚ ਬੜੇ ਬੜੇ ਬਾਗੀ ਡਿੱਠੇ ਨੇ, ਪਰ ਮੈਂ ਜਿਹੜੇ ਵੇਲੇ ਦਾ ਤੇਰੇ ਦਰਬਾਰ 'ਚ ਆਇਆ ਉਹ ਵੇਲੇ ਕੋਲੋਂ ਗਿਣ ਕੇ ਹੁਣ ਤੱਕ ਮੈਂ ਹੀ ਤੇਰੇ ਦਰਬਾਰ 'ਚ ਕੋਈ ਬਾਗੀ ਨਹੀਂ ਡਿੱਠੇ। ਸਾਰੇ ਸੁਣਦੇ ਬੈਠੇ ਉਹਨਾਂ, ਮੈਂ ਜਿਹੜੇ ਵੇਲੇ ਦਾ ਤੇਰੇ ਦਰਬਾਰ 'ਚ ਆਇਆ ਉਹ ਕਿਹਨੂੰ ਗਿਣ ਕੇ ਹੋਣ ਤੱਕ ਮੈਂ ਤੇਰੇ ਦਰਬਾਰ 'ਚ ਮੈਂ ਜ਼ਿੰਦਗੀ 'ਚ ਬੜੇ ਬੜੇ ਬਾਗ ਹੀ ਡਿੱਠੇ ਨੇ, ਪਰ ਤੇਰੇ ਦਰਬਾਰ 'ਚ ਮੈਂ ਬਾਗ ਹੀ ਨਹੀਂ ਡਿੱਠੇ। ਜ਼ਾਲਿਮਾਂ ਦਾ ਨਹੀਂ ਡਿੱਠੇ ਆਦੇ ਕਹਿਣਾ ਮੈਂ ਨਹੀਂ ਡਿੱਠੇ, ਬਾਗ ਹੀ ਨਹੀਂ ਡਿੱਠੇ। ਜ਼ਾਲਿਮਾਂ ਦੇ ਨਹੀਂ ਡਿੱਠੇ ਤੋਂ ਸਾਹਮਣੇ ਡੇਖ ਜਿਹੜੀਆਂ ਮਜ਼ਦੂਰਾਂ ਖੜੀਆਂ ਹਨ ਜਿਨ੍ਹਾਂ ਨੂੰ ਕਾਫੀ ਦੇਰ ਹੋ ਗਈ ਹੈ ਤੇ ਖੜੀਆਂ ਖੜੀਆਂ ਥੱਕ ਗਈਆਂ ਤੇ ਕਹਿਣੀਆਂ ਕਿ ਬਾਹੇ ਵੰਜੋਂ ਥੱਕ ਗਈਆਂ ਸੋਏ ਨੇ ਮੇਰੇ ਬਾਗੀ ਦੀਆਂ ਭੇਣਾਂ ਨੂੰਹਾਂ ਤੇ ਧੀਆਂ। ਇਹਦੇ ਲਫ਼ਜ਼ ਖਤਮ ਹੋਏ ਨੇ, ਨਾਸਿਰ ਹੈਰਾਨੀ ਦੇ ਸਮੁੰਦਰ 'ਚ ਡੁੱਬ ਕੇ ਆਦਾ ਇਹੇ ਇਹਦਾ ਇਸ਼ਾਰਾ ਕਰਨਾ ਯਾ ਬਾਸ ਦੀ ਸੈਣ ਨੂੰ ਜਲਾਲ ਹੈ ਬੀਬੀ ਆਦੀ ਐਵੇਂ ਨਾ ਸਿਰ ਖੁਦਾ ਤੇਰਾ ਇਹੋ ਹੱਥ ਕੱਪ ਛੋੜਿਆ ਜਿਹੜਾ ਮੁਹੰਮਦ ਦੀਆਂ ਧੀਆਂ ਦੇ ਪਾਸੇ ਕੀਤਾ ਈ ਆਪਣੀ ਜਾਤ ਜਿਵੇਂ ਕਢਾਈ ਦੀ ਵਾਰ ਨਾਲ ਟੱਕਰ ਮਾਰ ਕੇ ਆਦਾ ਬੀਬੀ ਜਿਹੜੇ ਵੇਲੇ ਦੀ ਤੂੰ ਬੋਲੀ ਹੈ ਮੇਰਾ ਹਾਲ ਲਾਂਦਾ ਵੈਂਦਾ ਆਪਣਾ ਤਾਰਫ ਕਰਾ ਤੂੰ ਕੌਣ ਹੈ ਬੀਬੀ ਆਦੀ ਜੇ ਬਰਦਾਸ਼ਤ ਕਰ ਸਕਦਾ ਤਾਂ ਸੁਣ ਜਾਂਦਾ ਕਲਮਾ ਪੜਦਾ ਮੈਂ ਉਹ ਮੁਹੰਮਦ ਦੀ ਧੀਆ ਦਰਬਾਰ ਛੋੜਿਆ ਆਪਣੇ ਆਪ ਦੇ ਨਾਲ ਗੱਲਾਂ ਕਰੇਂਦਾ ਦਾ ਉਹ ਦਰਬਾਰ ਚ ਆ ਗਈ ਹੈ ਜਿਹੜੀ ਬਾਬੇ ਨਾਲ ਕਦਾ ਨਾ ਬੋਲੀ ਆਈ ਐਦਾ ਮੇਰਾ ਅੱਲਾ ਅੱਲਾ ਜਾਣੀ ਅਸਮਾਨ ਠੱਠਾ ਕਿਉਂ ਨਹੀਂ ਹੈ ਤਾਂ 18 ਭਰਾਵਾਂ ਦੀ ਭੇਣ ਆਈ ਬੁਲਾਉਣੇ ਸਹਿਰਾ ਜੀ ਉਹਨੇ ਬੁਲਾਉਣੇ ਸਹਿਰਾ ਜੀ ਉਹਨੇ ਬੁਲਾਉਣੇ ਸਹਿਰਾ ਜੀ ਉਹਨੇ ਸ਼ਾਇਦ ਹੋ ਸਕਦਾ ਤੇਰੇ ਖਿਆਲਾਂ ਦੇ ਮੁਤਾਬਿਕ ਨਾ ਪੇ ਪੜਦਾ ਹੋਵਾਂ ਮਗਰ ਦਰਦ ਜੀ ਇਹ ਮਕਸਦ ਜੀ ਤੂੰ ਹੀ ਰੋਵਣ ਤੇ ਦਰਦ ਦਰਬਾਰ ਛੋੜਿਆ ਅਫਸੋਸ ਦੇ ਹੱਥ ਮਲਿੰਦਾ ਆਪਣੇ ਆਪ ਨੂੰ ਆ ਜਾਂਦਾ ਨਾ ਸਿਰ ਵੱਡੀ ਗਲਤੀ ਕੀਤੀ ਹੈ ਬਸ ਅਸਮਾਨ ਤੋਰੇ ਕਦੇ ਮੇਰਾ ਅੱਲਾ ਮੇਰੀ ਜ਼ਿੰਦਗੀ ਦੇ ਕੋ ਖਤਾਵਾਂ ਮਾਫ਼ ਕਰੇ ਨਾ ਕਰੇ ਤੇਰੀ ਮਰਜ਼ੀ ਆਪਣੇ ਮਹਿਬੂਬ ਦੀਆਂ ਵਲੈਲ ਦੀਆਂ ਜ਼ੁਲਫਾਂ ਦਾ ਵਾਸਤਾ ਹੀ ਮੇਰੀ ਆ ਖਤਾ ਮਾਫ਼ ਸਕਰੇ ਜਿਹੜਾ ਮੈਂ 18 ਮਿਰਾਵਾਂ ਦੀ ਵੇਣ ਦੁਹਾਦਾ ਇਸ਼ਾਰਾ ਕਰ ਖੜਾ ਹਰ ਬੰਦੇ ਦਾ ਜ਼ਿੰਮੇਦਾਰ ਨਹੀਂ ਆ ਰਸ਼ ਹਟੈਂਦਾ ਆਉਂਦਾ ਟੁੱਟਦਾ ਆਉਂਦਾ ਹੈ ਰਸ਼ ਹਟੈਂਦਾ ਆਉਂਦਾ ਟੁੱਟਦਾ ਆਉਂਦਾ ਹੈ ਅੱਲਾ ਜਾਣੇ ਕਿਵੇਂ ਬਰਦਾਸ਼ਤ ਕਰੇ ਸੇ ਰਸ਼ ਹਟੈਂਦਾ ਆਉਂਦਾ ਟੁੱਟਦਾ ਆਉਂਦਾ ਹੈ ਇੱਕ ਕਸਾਈ ਦੀ ਦੁਕਾਨ ਨਜ਼ਰ ਆਈ ਹੈ ਦੁਕਾਨ ਦੇ ਸਾਹਮਣੇ ਆ ਖੜਾ ਹੈ ਗਿਰੇਬਾਨ ਚਾਹ ਕੀਤਾ ਆਸਤੀਨ ਉਲਟੇ ਨੇ ਸਰ ਤੂੰ ਪੱਗ ਲਹਾਈ ਹੈ ਮਿੱਟੀ ਤੇ ਬਹਿ ਗਿਆ ਮਿੱਟੀ ਦਾ ਭੁੱਖ ਚਾਹ ਕੇ ਸਰ ਚ ਪਾਇਆ ਹੈ ਵੱਤ ਹੱਥ ਜੋੜ ਕੇ ਆਉਂਦਾ ਕਸਾਈ ਉਹ ਮੇਰਾ ਹੱਥ ਕੱਪ ਛੋੜ ਕਸਾਈਆ ਦਾ ਦਿਮਾਗ ਤਾਂ ਠੀਕ ਹੈ ਜੀਂਦੇ ਹੱਥ ਕਪੈਣਾ ਹੈ ਆਦਾ ਮੇਰਾ ਦਿਮਾਗ ਠੀਕ ਹੈ ਮੇਰਾ ਹੱਥ ਕੱਪ ਛੋੜ ਮੇਰੀ ਜਿਵੇਂ ਨਿਵਸੀ ਮੈਂ ਨਿਭਾ ਲੈ ਸਾਂ ਮਗਰ ਮੇਰਾ ਦਿਲੀ ਪਰਮਰਾ ਮੈਂ ਸੱਚੀ ਮਾਂ ਦੀ ਧੀ ਦਾ ਫਰਮਾਨ ਪੂਰਾ ਹੋਵੇ ਜੀ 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 ਸੱਚੀ ਮਾਂ ਦੀ ਧੀ ਦਾ ਫਰਮਾਨ ਪੂਰਾ ਹੋ ਵਣੇ ਥੋੜ੍ਹਾ ਜਿਹਾ ਹੋਰ ਹੌਸਲਾ ਕਰ ਲਓ ਸਹੀ ਕਰ ਲਓ ਮੈਂ ਵੀ ਇਨਸਾਨ ਹਾਂ ਮੇਰਾ ਦਿਲ ਇਰਾਦਾ ਸੱਚੀ ਮਾਂ ਦੀ ਧੀ ਦਾ ਫਰਮਾਨ ਪੂਰਾ ਹੋ ਵਣੇ ਮੇਰੀ ਜੀ ਮੈਂ ਨਿਭਸੀ ਮੈਂ ਨਿਭਾ ਲੈ ਸਾਂ ਮੈਨੂੰ ਇਸ ਹੱਥ ਦੀ ਲੋੜ ਨਹੀਂ ਮਿਹਰਬਾਨੀ ਕਰ ਮੇਰਾ ਹੱਥ ਕੱਪ ਛੋੜ ਅਲੀ ਦੀ ਧੀ ਦਾ ਮੌਜਾ ਪਿਆ ਪੜਦਾ ਹੱਥ ਕਪਾਇਆ
सोनी जी मुकान बैठे ने ना मैं पैदा हाथ कपाया हाथ कपा के मैं हाथ ते चाहे टुरदा आंदा आधा आंदा मेरा अल्लाह शाला राजी हो जावे टुरदा आंदा आधा आंदा मेरा अल्लाह शाला राजी हो जावे दरबार च ओला करके टुरदा आया है दीवार नाल मत्था लाया सा हाथ जमीन ते सट के आदा मखदूमा हुण ता राजी है बीबी आदी हाथ क्यों कपाया दीवार नाल टक्कर मार के आदा बीबी तेरा हया कीता मैं तू सच्ची मां दी धी है बीबी आदी दे मेरा हया कीता बाजू बाजू दे नाल मैं शाम दे बेगैरत लोगां नूं डस के वंगैली दियां धीआं कैद च मुश्किल कुशाण मैं तेरा हाथ ठीक हेलो बलौने सै राजू ने बलौने सै राजू ने बलौने सै राजू ने अज दे दौर च इंज दे मसाइब बहुत मुश्किल है नहीं पढ़ी गए बानिए मजले दा वेड़ा वसे छड़न वाले भाई दा वेड़ा वसे तामीर हुक्म च बड़ा पुरसा हो गया है राजी रवा है बाजू बालू वाला मैं शाम दे बगैर तो लोगों नूं डसके वंजा ली दियां धीआं कैद च रह के मुश्किल कुशार हुण जिहड़े बंदे जिंदगी च कड़े नहीं वेरू ने ई बाजू बाजू ने लाया ला बीबी भिरा दी सांग जो डिठा है हुसैन ओ मेरा तस्सा गुट्ठा भी मेरी लत्थी चादर दा वास्ता ई तेरी मासूमा दे जख्मी कन्ना दा वास्ता ये दा बाजू ठीक कर दे शबीर ने कप्पे गाली छुवैण है भेण दुश्मन दी नगरी है छेड़ी वड़ी सफारश ढा मार के दी किवें ना सफारश करा मैं जरण दी बगैर दी नगरी चाहिया मैनु कह मुसलमान नहीं आखा बीबी तू सच्ची मां दी धी है ई भरे दरबार च मेरी मां दी सच्चाई दी गवाही दीती है ए भरे दरबार च आजा खड़ा मोहम्मद दी धी सच्ची आई बलावने सहरा जबने बलावने साई राजू ने बलावने साई राजू ने साई राजू ने हुसैन दा बाजू ठीक कर दे बाजू ठीक होया है अली दी धी दा मौजा बाजू ठीक होया है नासिर दा बाजू ठीक होया है उन्हें दा केड़ा बंदा है जेड़ा चुप रहा है बाजू ठीक होया ना दीवार नाल टक्करा मारनिया शुरू कीतियां से दीवार खूनो खून सर फट गया है अठारह भीरावां दी भेण फरमाईंदी ना सिर जिंदगी नहीं चाहीदी दीवार नाल टक्कर मार के दसैण तू कह देण ते मैं जिंदगी मैनू जिंदगी दी लोड़ नहीं मैनू मौत गिना दे बीबी आदी मौत क्यों मंगदा है आदा सैण तू ते शाम तेरे ता अठारह भीरार बीबी आदी नानुआ मैं दे मुख गए मान ओ भीरावां दे शाम गरीब आया गई मैडी चादर